ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਕੁਕਿੰਗ ਚੈਨਲ ਦੇ ਵਿੱਚ। ਜਦੋਂ ਮੌਸਮ ਬਦਲਦਾ ਆ ਉਦੋਂ ਹੀ ਖੰਘ, ਜ਼ੁਕਾਮ ਅਤੇ ਬੁਖਾਰ ਹੋਣਾ ਇਹ ਇੱਕ ਆਮ ਜਿਹੀ ਗੱਲ ਆ। ਜੇ ਸਾਡੀ ਇਮਿਊਨਿਟੀ ਕਮਜ਼ੋਰ ਆ ਤਾਂ ਬਦਲਦੇ ਮੌਸਮ ਦਾ ਪ੍ਰਭਾਵ ਸਾਡੇ ਸਰੀਰ 'ਤੇ ਜ਼ਰੂਰ ਪੈਂਦਾ ਆ। ਇਮਿਊਨਿਟੀ ਨੂੰ ਸਟਰੋਂਗ ਕਰਨ ਵਾਸਤੇ ਅੱਜ ਆਪਾਂ ਇੱਕ ਕਾੜਾ ਤਿਆਰ ਕਰਾਂਗੇ। ਇਹ ਕਾੜੇ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਪਾਣੀਆਂ ਆ ਉਹ ਸਾਰੀਆਂ ਇਮਿਊਨਿਟੀ ਨੂੰ ਸਟਰੋਂਗ ਕਰੂਗੀਆਂ ਅਤੇ ਖੰਘ ਜ਼ੁਕਾਮ ਤੋਂ ਸਾਨੂੰ ਰਾਹਤ ਦਿਲਾਊਗੀਆਂ। ਸ਼ੁਰੂ ਕਰਦੇ ਹਾਂ ਵੀਡੀਓ। ਕਾੜਾ ਬਣਾਉਣ ਵਾਸਤੇ ਪਤੀਲੇ ਦੇ ਵਿੱਚ ਪਾਵਾਂਗੇ 3 ਕੱਪ ਪਾਣੀ। ਆਪਾਂ 2 ਕੱਪ ਕਾੜਾ ਬਣਾ ਕੇ ਤਿਆਰ ਕਰਾਂਗੇ, 3 ਕੱਪ ਅਸੀਂ ਪਾਣੀ ਦੇ ਪਾਉਣੇ ਆ, ਕਿਉਂਕਿ ਅਸੀਂ ਇਹਦੇ 'ਚ ਜਿਹੜਾ ਸਮਾਨ ਪਾਉਣਾ ਆ ਉਹਨੂੰ ਸਾਰੇ ਨੂੰ ਉੱਪਰ ਰਝਾਉਣਾ ਆ ਅਤੇ ਜਦੋਂ ਇਹ ਰਿੱਝੂਗਾ 5-7 ਮਿੰਟ ਲਈ, ਉਸ ਤੋਂ ਬਾਅਦ 2 ਕੱਪ ਤਿਆਰ ਹੋ ਜਾਊਗਾ। ਪਾਣੀ ਹੋ ਗਿਆ ਗਰਮ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 1.5 ਇੰਚ ਦਾਲਚੀਨੀ ਦਾ ਟੁਕੜਾ। ਦਾਲਚੀਨੀ ਦੇ ਵਿੱਚ ਐਂਟੀਆਕਸੀਡੈਂਟ ਗੁਣ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਆ। ਜਦੋਂ ਮੌਸਮ ਬਦਲਦਾ ਆ, ਬਦਲਦੇ ਮੌਸਮ ਦੇ ਵਿੱਚ ਠੰਡ, ਖਾਂਸੀ, ਜ਼ੁਕਾਮ ਹੁੰਦਾ ਆ, ਇਹਦੀ ਜਿਹੜੀ ਸਮੱਸਿਆ ਹੁੰਦੀ ਆ ਉਹਨੂੰ ਇਹ ਬਹੁਤ ਛੇਤੀ ਠੀਕ ਕਰਦੀ ਆ। ਦਾਲਚੀਨੀ ਨੂੰ ਆਪਾਂ ਧੋ ਲਿਆ, ਹੁਣ ਅਸੀਂ ਇਹਨੂੰ ਵਿੱਚ ਪਾ ਦੇਣਾ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 2 ਇੰਚ ਦਾ ਟੁਕੜਾ ਮਲੱਠੀ ਦਾ। ਮਲੱਠੀ ਦੇਖਣ ਦੇ ਵਿੱਚ ਇੱਦਾਂ ਲੱਕੜ ਵਰਗੀ ਲੱਗਦੀ ਆ, ਇਹ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਆ। ਮਲੱਠੀ ਜਿਹੜੀ ਆ ਛੋਟੇ ਬੱਚਿਆਂ ਨੂੰ ਮੌਸਮ ਬਦਲਣ ਦੇ ਨਾਲ ਠੰਡ ਜ਼ੁਕਾਮ ਹੋ ਜਾਂਦਾ ਜਾਂ ਵੱਡਿਆਂ ਦੀ ਛਾਤੀ ਦੇ ਵਿੱਚ ਬਲਗਮ ਜੰਮ ਜਾਂਦੀ ਆ, ਉਹਦੇ ਵਾਸਤੇ ਇਹ ਬਹੁਤ ਜ਼ਿਆਦਾ ਫਾਇਦਾ ਕਰਦੀ ਆ। ਇਹ ਸਾਡੀ ਇਮਿਊਨਿਟੀ ਨੂੰ ਵੀ ਵਧਾਉਂਦੀ ਆ ਅਤੇ ਸਾਨੂੰ ਵਾਇਰਸ ਤੋਂ ਵੀ ਬਚਾ ਕੇ ਰੱਖਦੀ ਆ। ਮਲੱਠੀ ਨੂੰ ਅਸੀਂ ਧੋ ਕੇ ਥੋੜ੍ਹਾ ਜਿਹਾ ਇਹਨੂੰ ਕੁੱਟ ਲਿਆ। ਜੇ ਤੁਹਾਡੇ ਗਲੇ ਦੇ ਵਿੱਚ ਖਾਰਿਸ਼ ਹੁੰਦੀ ਹੋਵੇ, ਮਤਲਬ ਖਾਂਸੀ ਦੇ ਨਾਲ ਖਾਰਿਸ਼ ਹੋਣ ਲੱਗ ਜਾਂਦੀ ਹੈ, ਤਾਂ ਤੁਸੀਂ ਇਕੱਲੀ ਮਲੱਠੀ ਨੂੰ ਵੀ ਮੂੰਹ ਦੇ ਵਿੱਚ ਪਾ ਕੇ ਰੱਖੋਗੇ ਤਾਂ ਤੁਹਾਡੇ ਗਲੇ ਦੀ ਜਿਹੜੀ ਖਾਰਿਸ਼ ਆ ਉਹ ਠੀਕ ਹੋ ਜੂਗੀ। ਹੁਣ ਅਸੀਂ ਇਹਦੇ ਵਿੱਚ 1.5 ਇੰਚ ਦਾ ਟੁਕੜਾ ਕੱਚੀ ਹਲਦੀ ਦਾ ਪਾਵਾਂਗੇ। ਕੱਚੀ ਹਲਦੀ ਨੂੰ ਛਿੱਲ ਕੇ ਮੈਂ ਧੋ ਲਿਆ, ਇਹਨੂੰ ਵੀ ਅਸੀਂ ਥੋੜ੍ਹਾ ਜਿਹਾ ਕੁੱਟ ਕੇ ਪਾਉਣਾ ਆ। ਕੱਚੀ ਹਲਦੀ ਐਂਟੀਆਕਸੀਡੈਂਟ ਗੁਣਾਂ ਦੇ ਨਾਲ ਭਰਪੂਰ ਹੁੰਦੀ ਆ। ਹਲਦੀ ਨੂੰ ਉਬਾਲ ਕੇ ਪੀਣ ਦੇ ਨਾਲ ਸਰਦੀ, ਖਾਂਸੀ, ਇਨਫੈਕਸ਼ਨ ਸਾਰੀਆਂ ਚੀਜ਼ਾਂ ਜਿਹੜੀਆਂ ਦੂਰ ਹੋ ਜਾਂਦੀਆਂ ਆ। ਜੇ ਬੁਖਾਰ ਹੋਵੇ ਤਾਂ ਬੁਖਾਰ ਦੇ ਨਾਲ ਜਿਹੜੀ ਸਰੀਰ ਦੇ ਵਿੱਚ ਦਰਦ ਹੋਣ ਲੱਗ ਜਾਂਦੀ ਆ, ਉਹਨਾਂ ਦਰਦਾਂ ਨੂੰ ਵੀ ਇਹ ਠੀਕ ਕਰ ਦਿੰਦੀ ਆ। ਜੇ ਤੁਹਾਡੇ ਕੋਲ ਕੱਚੀ ਹਲਦੀ ਨਾ ਹੋਵੇ ਤਾਂ ਤੁਸੀਂ ਪੀਸੀ ਹੋਈ ਹਲਦੀ ਉਹਦਾ ਵੀ 1/2 ਚਮਚਾ ਪਾ ਸਕਦੇ ਹੋ। 1 ਇੰਚ ਦਾ ਪਾਵਾਂਗੇ ਅਦਰਕ ਦਾ ਟੁਕੜਾ, ਇਹਨੂੰ ਵੀ ਆਪਾਂ ਕੁੱਟ ਲਿਆ। ਅਦਰਕ ਜਿਹੜਾ ਆ ਐਂਟੀਆਕਸੀਡੈਂਟ ਗੁਣਾਂ ਦੇ ਨਾਲ ਭਰਪੂਰ ਹੁੰਦਾ ਆ। ਅਦਰਕ ਦੀ ਜਗ੍ਹਾ 'ਤੇ ਤੁਸੀਂ ਸੁੰਡ ਦਾ ਇਸਤੇਮਾਲ ਵੀ ਕਰ ਸਕਦੇ ਹੋ। ਹੁਣ ਇਹ 'ਚ ਪਾ ਦਾਂਗੇ 2 ਹਰੀਆਂ ਇਲਾਇਚੀਆਂ, ਇਹਦੇ ਵੀ ਮੈਂ ਮੂੰਹ ਖੋਲ ਲਏ। 2 ਪਾ ਦਾਂਗੇ ਲੌਂਗ। ਇਹ ਜਿਹੜਾ ਸਾਰਾ ਸਮਾਨ ਮੈਂ ਪਾਇਆ ਆ 2 ਕੱਪ ਕਾੜੇ ਦੇ ਹਿਸਾਬ ਨਾਲ ਪਾਇਆ ਆ। ਤੁਸੀਂ ਜੇ ਜ਼ਿਆਦਾ ਬਣਾਉਣਾ ਤਾਂ ਤੁਸੀਂ ਸਾਰਾ ਸਮਾਨ ਜਿਹੜਾ ਆ ਆਪਣੇ ਹਿਸਾਬ ਨਾਲ ਫਿਰ ਉਹਨੂੰ ਉਹਦੀ ਮਾਤਰਾ ਜਿਹੜੀ ਆ ਵਧਾ ਲੈਣੀ ਆ। 4 ਲਈਆਂ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਸਾਡੀ ਇਮਿਊਨਿਟੀ ਨੂੰ ਵਧਾਉਂਦੀਆਂ ਆ। ਕਾਲੀ ਮਿਰਚ ਦੇ ਵਿੱਚ ਪਾਏ ਜਾਣ ਵਾਲੇ ਜਿਹੜੇ ਤੱਤ ਆ ਉਹ ਜ਼ੁਕਾਮ ਅਤੇ ਖਾਂਸੀ ਇਹਨਾਂ ਦੋਨਾਂ ਦੀ ਇਨਫੈਕਸ਼ਨ ਤੋਂ ਸਾਨੂੰ ਬਚਾ ਕੇ ਰੱਖਦੇ ਆ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ 5-7 ਮਿੰਟ ਤੱਕ ਅਸੀਂ ਇਹਨੂੰ ਮੀਡੀਅਮ ਸੇਕ 'ਤੇ ਰਿੱਝਣ ਦੇਵਾਂਗੇ। ਜਦੋਂ ਪੂਰੀ ਤਰ੍ਹਾਂ ਰਿੱਝ ਜੂਗਾ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਪਾਣੀ ਦੇ ਵਿੱਚ ਆ ਜੂਗਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। 2 ਚੀਜ਼ਾਂ ਅਸੀਂ ਜਿਹੜੀਆਂ ਆ ਅਖੀਰ ਦੇ ਵਿੱਚ ਪਾਵਾਂਗੇ, ਕਿਉਂਕਿ ਉਹਨਾਂ ਨੂੰ ਅਸੀਂ ਇੱਦਾਂ ਉਬਾਲਣਾ ਨਹੀਂ ਆ। ਜਦੋਂ ਇਹ ਸਾਰੀਆਂ ਚੀਜ਼ਾਂ ਉਬਲ ਜੂਗੀਆਂ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਪਾਉਣਾ ਆ। ਪੰਜ ਸੱਤ ਮਿੰਟ ਹੋ ਗਏ ਆ ਕਾੜੇ ਨੂੰ ਰਿੱਝਦੇ ਹੋਏ। ਕਾੜਾ ਸਾਡਾ ਤਿਆਰ ਆ ਬਣ ਕੇ, ਗੈਸ ਬੰਦ ਕਰ ਦਾਂਗੇ। ਹੁਣ ਇਹਨੂੰ ਅਸੀਂ ਗਰਮ ਗਰਮ ਨੂੰ ਹੀ ਸਰਵ ਕਰਨਾ ਆ। ਹੁਣ ਲਿਆ ਆਪਾਂ 1/2 ਨਿੰਬੂ, ਨਿੰਬੂ ਨਿਚੋੜ ਦੇਣਾ ਹੈ। ਨਿੰਬੂ ਸਾਡੇ ਇਮਿਊਨ ਸਿਸਟਮ ਨੂੰ ਵਧਾਉਂਦਾ ਆ ਅਤੇ ਖਾਂਸੀ ਅਤੇ ਜ਼ੁਕਾਮ ਇਹਨਾਂ ਦੋਨਾਂ ਚੀਜ਼ਾਂ ਤੋਂ ਰਾਹਤ ਦਿੰਦਾ ਆ। ਅਖੀਰ ਦੇ ਵਿੱਚ 1 ਚਮਚਾ ਪਾ ਦਾਂਗੇ ਸ਼ਹਿਦ ਦਾ। ਸ਼ਹਿਦ ਵੀ ਖੰਘ ਅਤੇ ਜ਼ੁਕਾਮ ਤੋਂ ਰਾਹਤ ਦਿੰਦਾ ਆ ਅਤੇ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਦਾ ਆ। ਚੰਗੀ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਲਾ ਲੈਣਾ ਆ। ਕਾੜਾ ਤਿਆਰ ਆ ਬਣ ਕੇ। ਖੰਘ, ਜ਼ੁਕਾਮ ਅਤੇ ਬੁਖਾਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਇਹ ਤੁਹਾਨੂੰ ਰਾਹਤ ਦਊਗਾ। ਸਵੇਰ ਦੇ ਟਾਈਮ ਅਤੇ ਸ਼ਾਮ ਦੇ ਟਾਈਮ ਤੁਸੀਂ 2 ਟਾਈਮ ਇਹਨੂੰ ਬਣਾ ਕੇ ਪੀ ਸਕਦੇ ਹੋ। ਪਹਿਲੇ ਦਿਨ ਹੀ ਜਦੋਂ ਤੁਸੀਂ ਇਹਨੂੰ ਬਣਾ ਕੇ ਪੀਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਲੱਗੂਗਾ। ਤੁਸੀਂ ਇਹਨੂੰ ਜ਼ਰੂਰ ਬਣਾ ਕੇ ਪੀਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
चैनल ते पहली बारी वीडियो देखते पे हो तो चैनल नू सब्सक्राइब जरूर करके जायो। वीडियो देखने लिए बहुत बहुत धन्यवाद।